الحمد لله الحمد لله نحمده ونستعينه ونستغفر ونعوذ بالله من شرور أنفسنا ومن سيئات أعمالنا من يهده الله فلا مضل له ومن يضلله فلا هادي له وأشهد أن لا إله إلا الله الله وحده لا شريك له وأشهد أن محمدا عبده ورسوله أما بعد فإن خير الحديث كتاب الله وخير الهدي هدي محمد صلى الله عليه وسلم وشر الأمور محدثاتها وكل محدثة بدعة وكل بدعة ضلالة وكل ضلالة في النار اللهم صل على محمد وعلى آل محمد وبارك وسلم وصل عليه أعوذ بالله السميع العليم من الشيطان الرجيم ولا تقولوا لمن يقتل في سبيل الله أموات بل أحياء ولكن لا تشعرون اور جڑے لوگ اللہ دے راہ دے اندر کٹ جان یعنی شہادت پا جان انہاں نوں مردے گمان نہ کریا جے بلکہ او زندہ ہی نے لیکن تسی انہاں دی زندگی دا شعور نہیں رکھ دے سامعین محترم اللہ احکم الحاکمین دی حمد و ثنا دے بعد بے شمار لا تعداد درود و سلام امام الانبیاء امام الحرمین سید السقلین
جناب محمد رسول اللہ صلی اللہ علیہ وسلم دی ذات گرامی دی صاحبوں اور عزیز ساتھیوں، آمینہ دلال علیہ السلام و سلام دے غلام اور آپ دے صحابہ کہ جنہاں نے پیغمبر علیہ السلام دا کلمہ پڑھے ہے، اور پھر کوئی ایسی قربانی نہیں جیڑی صحابہ نے اللہ دے راج دین تو گریز کیتا ہوئے یا پرہیز کیتا ہوئے، اپنے تن من دن مال اولاد دنیا دا کاروبار اپنا سامان حتیٰ کہ اپنی جان تک دا نظرانہ پیش کرنا پیا دین واسطے، تو صحابہ نے گریز نہیں کیتا. اگر پیغمبر دے صحابہ نو معاذ اللہ تاریخ اسلام چو نکالیا جائے تو تاریخ اسلام نامکمل ہے. او کیسے عظیم لوگ پیغمبر دے صحابہ کہ جنہاں نے اللہ دے راج اپنی جان دے نذرانے پیش کیتے نے، اور پھر جنہاں نو شہدائے اسلام دے نام نہ یاد رکھے آ جاندا ہے. میرے بھائیوں، میرے برادر، اج دس عظیم و شان خطبہ جمعہ دے اندر میں انشاءاللہ الرحمن جس عنوان نال اپنی گفتگو اور معروضات کرنا چاہنا ہوں وہ ہے شہداء صحابہ اسلام دی خاطر کٹ جان والے، اللہ دے قرآن دی خاطر، پیغمبر دی عزت و عظمت دی خاطر اپنی جاناں دے نذرانے پیش کر جانے والے شہداء صحابہ جڑے اللہ دے راج کٹ گئے نے. اج دے میرے عنوان دا خلاصہ اور لبے لبابے کہ پیغمبر علیہ السلام دے او صحابہ کہ جنہاں نے اللہ دے رستے اندر اپنی جاناں دے نذرانے پیش کیتے نے، اور شہداء اسلام کا لقب آیا واہ پیغمبر دیو جان اسارو. میں تواڈی عزت تے عظمت تو قربان جاواں، اور جنہاں دے بارے قرآن نے اعلان فرمایا اللہ ذوالجلال ولی کرام فرماندے نے اے میرے محبوب پیغمبر جناب محمد صلی اللہ علیہ وسلم اعلان فرما دیو. اللہ فرما دینے یا ایوہ الذین آمنوا استعینوا بالصبر والصلاة ان اللہ مع الصابرین ولا تقولوا لمن يقتل في سبيل الله أموات بل أحياء ولكن لا تشعرون. او میرے پیغمبر دے صحابہ اللہ دے قرآن دا پیغام نوٹ فرمانا، فرمایا ایسے لوگ جن اپنی زبان چو جن اللہ دی توحید دا اقرار کر لیا ایمان لے آئے نے
ਤੇ ਫਿਰ ਅੱਲਾਹ ਜ਼ੁਲ ਜਲਾਲ ਨੇ ਆਰਡਰ ਫਰਮਾਇਆ ਇਸ ਤਾਈ ਨੂੰ ਸਬਰ ਵਸਲਾਮ ਤੇ, ਫਿਰ ਮਦਦ ਤਲਬ ਕਰਨੀ ਹੈ ਅੱਲਾਹ ਕੋਲੋਂ ਸਬਰ ਨਾਲ ਤੇ ਨਮਾਜ਼ ਨਾਲ, ਕਿਉਂਕਿ ਅੱਲਾਹ ਇਹਨਾਂ ਦੇ ਸਬਰ ਕਰਨ ਵਾਲੇ ਬੰਦਿਆਂ ਦੇ ਨਾਲ ਤੇ ਅੱਲਾਹ ਜ਼ੁਲ ਜਲਾਲ ਵਾਲੀ ਕਰਾਮ ਨੇ ਇਹਨਾਂ ਅਜ਼ੀਮ ਲੋਕਾਂ ਦੇ ਬਾਰੇ ਐਲਾਨ ਫਰਮਾਇਆ ਵਾਲਾ ਤਕੂਲੋ ਯੁਕਤਲੁ ਫੀ ਸਬੀਲਿਲਲਾਹਿ ਅਮਵਾਤ ਬਲ ਅਹਯਾਉਨ ਵਲਾਕਿਨ ਲਾ ਤਸ਼ੁਰੂਨ। ਇਹ ਉਹ ਲੋਕ ਨੇ ਜਿਹੜੇ ਇਸਲਾਮ ਤੋਂ ਕੱਟ ਗਏ ਨੇ, ਇਹ ਉਹ ਲੋਕ ਨੇ ਕਿ ਜਿਹੜੇ ਅੱਲਾਹ ਦੇ ਰਸਤੇ ਅੰਦਰ ਜਿੰਨਾ ਆਪਣੀਆਂ ਜਾਨਾਂ ਦੇ ਨਜ਼ਰਾਨੇ ਪੇਸ਼ ਕਰ ਛੱਡੇ ਨੇ। ਅੱਲਾਹ ਫਰਮਾਉਂਦੇ ਨੇ ਇਹਨਾਂ ਨੂੰ ਮੁਰਦੇ ਗੁਮਾਨ ਨਾ ਕਰਿਆ ਜੇ, ਬਲਕਿ ਇਹ ਤੇ ਜ਼ਿੰਦਾ ਹੀ ਨੇ, ਲੇਕਿਨ ਤੁਸੀਂ ਇਹਨਾਂ ਦੀ ਜ਼ਿੰਦਗੀ ਦਾ ਸ਼ਹੂਰ ਨਹੀਂ ਜੇ ਰੱਖਦੇ। ਅੱਲਾਹ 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 ਮੈਂ ਤੇਰੇ ਕੁਰਾਨ ਦੀ ਅਸਮਤ ਤੋਂ ਸਦਕੇ ਜਾਵਾਂ ਤੇ ਲੱਖ ਵਾਰ ਮੈਂ ਆਪਣੀ ਜਾਨ ਕੁਰਬਾਨ ਕਰਾਂ। ਆ ਸੁਣਨਾ ਤਰ ਅੱਲਾਹ ਦੇ ਕੁਰਾਨ ਦਾ ਇੱਕ ਔਰ ਮਕਾ, ਵਾਹ ਕੁਰਾਨ ਕਿੱਡਾ ਮਿੱਠਾ ਤੇ ਕਿੱਡਾ ਪਿਆਰ ਹੈ। ਆ ਸੁਣ ਲਓ ਤੇਰਾ ਪੈਗਾਮ ਰੱਬੁਲ ਆਲਮੀਨ। ਅੱਲਾਹ ਫਰਮਾਉਂਦੇ ਨੇ ਵਾਲਾ ਤਖਸਬਨ ਅਲਜ਼ੀਨਾ ਕੁਤਲੂ, ਕਹਿ ਦਿਓ ਗਰਮੀ ਹੈ ਵੇ ਪਰ ਬੋਲਣਾ ਪੈਗਾ ਸੁਭਾਨ ਅੱਲਾਹ, ਹੈ ਇੰਨੀ ਗਰਮੀ 'ਚ ਮਾਸ਼ਾਅੱਲਾ ਆਏ ਬੈਠੋ ਅੱਲਾਹ ਦੇ ਘਰ 'ਚ, ਸੁਭਾਨ ਅੱਲਾਹ ਅਲਹਮਦੁਲਿਲਾ ਅੱਲਾਹ ਅਕਬਰ, ਕੁਝ ਨਾ ਕੁਝ ਪੜ੍ਹਦੇ ਰਹੋ, ਧਿਆਨ ਹੀ ਲੱਗੇ ਰਹੋਗੇ, ਜ਼ਰਾ ਕਹੋ ਸੁਭਾਨ ਅੱਲਾਹ। ਅੱਲਾਹ ਜ਼ੁਲ ਜਲਾਲ ਫਰਮਾਉਂਦੇ ਨੇ ਵਾਲਾ ਤਖਸਬਨ ਅਲਜ਼ੀਨਾ ਕੁਤਲੂ, ਵਾਲਾ ਤਖਸਬਨ ਅਲਜ਼ੀਨਾ ਕੁਤਲੂ ਫੀ ਸਬੀਲਿਲਲਾਹਿ ਅਮਵਾਤਾ ਬਲ ਅਹਯਾਉਨ ਇੰਦਾ ਰੱਬਿਹਿਮ ਯਰਜ਼ਕੂਨ। ਇਹਨਾਂ ਸ਼ਹੀਦਾਂ ਨੂੰ ਮੁਰਦੇ ਨਾ ਆਖਿਆ ਜੇ, ਬਲਕਿ ਇਹ ਤੇ ਜ਼ਿੰਦਾ ਹੀ ਨੇ, ਇਹਨਾਂ ਨੂੰ ਆਪਣੇ ਰੱਬ ਦੇ ਹਰ ਰਿਜ਼ਕ ਅਤਾ ਕੀਤਾ ਜਾ ਰਿਹਾ, ਨਹੀਂ ਸਮਝੇ? ਆਓ ਮੈਂ ਕੁਰਾਨ ਦਾ ਇੱਕ ਹੋਰ ਮਕਾਮ ਸੁਣਾਵਾਂ। ਅੱਲਾਹ ਫਰਮਾਉਂਦੇ ਨੇ ਫਸਤਾ ਜਾ ਪਾਲਾ ਹੁਮ ਰੱਬ ਹੁਮ ਅੰਨੀ ਅਲਾ ਉਸੀਓ ਅਮਲਾ ਆਮਿਲ ਮਿਨ ਕੁਮ ਮਿਨ ਸਕਰ ਨਾਉ ਉਨਸਾ ਬਾਸੋ ਕੁਮ ਮਿਨ ਬਾਸ ਫੱਲਸੀ ਨਹਾਜਰ ਵਖਰਜੂ ਮਿਲਦੇ ਯਾਰ ਵਾਹੂ ਫੀ ਸਫੀਲੀ ਵਕਾਤਲੋ ਵਕੁਤਲੋ ਲਾਓ ਕਫਰੰਨਾ ਨਹੁਮ ਸਹੀ ਆਤਹਿਮ ਵਾਲਾ ਉਦਖਲੰਨਾ ਹੁਮ ਜੰਨਾਤ ਨੰਤਾ ਚਰੀ ਮਿਰ ਤਾਹਤ ਹਲਾਨਾ ਸਵਾਬਮ ਮਿਲ ਇੰਦ ਵੱਲਾਹੋ ਇਰਦਹੋ ਸੁਨ ਸਵਾ। ਤਰਜਮਾ ਸੁਣ ਲਓ, ਤਰਜਮਾ ਕੀ ਹੈ? ਰੱਬੁਲ ਆਲਮੀਨ ਫਰਮਾ ਰਹੇ ਨੇ ਐਸੇ ਅਜ਼ੀਮ ਲੋਕ ਕਿ ਜਿਹੜੇ ਅੱਲਾਹ ਦੇ ਰਾਹ ਵਿੱਚ ਹਿਜਰਤਾਂ ਕਰਦੇ ਨੇ, ਆਪਣੇ ਵਤਨ ਕੁਰਬਾਨ ਕਰਦੇ ਨੇ, ਅੱਲਾਹ ਦੇ ਰਾਹ 'ਚ ਆਪਣੇ ਮਾਲ ਲੁਟਾਉਂਦੇ ਨੇ, ਅਤੇ ਉਹਨਾਂ ਨੂੰ ਦੀਨ ਦੀ ਖਾਤਰ ਉਹਨਾਂ ਦੇ ਘਰਾਂ 'ਚੋਂ ਨਿਕਾਲਿਆ ਜਾਂਦਾ। ਵਾ ਉਹ ਸੋ ਵੀ ਸਬੀਲੀ ਅਤੇ ਸਾਡੇ ਰਾਹ ਵਿੱਚ ਦੁੱਖ ਦਿੱਤੇ ਜਾਂਦੇ
ने वका दुश्मन जहन्नम रसीद कर देंदे ने अल्लाह फरमांदे ने लाओ कहो सुभान अल्लाह लाओ माफी दे कलम फेर दिते ने अल्लाह इन्हां नूं अपने जन्नत दा दाखला नसीब फरमा देंगे अल्लाह अल्लाह परवाने ओ कुरान दे ओ नहीं समझे हाय हाय मेरा दिल कर मैं कुरान का एक होर मकाम सुना दिया अल्लाह अल्लाह सुनिए जरा अल्लाह का कुरान अल्लाह फरमाते ने वा मैयो ते इल्लाह व रसूल पावलाइका मालसीना अनामल्लाहो अलैहिम मिनन नबीना वस्तीकीना वशुहदाए वसालहीर वहसुना उलाइका रफीका ओ लोग ने जेड़े अल्लाह के रस्ते अंदर मियां अल्लाह ते ओदे रसूल दी इताअत करदे ने अल्लाह इन्हां नूं इनाम याफ्ता लोगां दा साथ अता करनगे अल्लाह नबियां दा सिद्दीकां दा ते शहादा दा ते नेकोकार लोगां दा अल्लाह साथ नसीब फरमानगे हाय हाय इत्थे भी शहादा दा तज़किरा आओ मैं कुर्बान जावां कंगनपुर दी सर जमीन ते बसने वाले आ बहाना साफा मेरे अल्लाह ऐलान पा कर देने हल यो का दिल दुनिया बिल आखरा वमयो कातिल फी सबील अल्लाह आयो कतल औ शखलब आयो कतल औ शखलब वसौफनोती अजरन अजी जेड़े अल्लाह दे राज लड़दे ने भाइयो कतल तर्जमा सुनो भाइयो कतल आओ जागले यार शहीद हो जांदे ने यार दुश्मन नू वासले जहन्नम कर देंदे ने यार गाजी ए सलाम बन जांदे ने ते दुश्मन नू वासले जहन्नम कर देने ते या मियां शहीद ए सलाम का लक पा जांदे ने परवाने कुरान दे अल्लाह मैं तेरे कुरान की असमत तो सारा जहान कुर्बान कर दिया वेख ला ना इन्होंने लोगों के बारे ही कुरान आमवात बल आया केड़े लोग ने जेड़े अल्लाह दे राह दे अंदर मियां अपनिया जाना कुर्बान कर रहे ने हाय हाय ओ खुदा नो मिलाओ ना मोहम्मद ने दसिया सल्लल्लाहु खुदा नू मिलाना
मुहम्मद ने दसिया ते दीदार पाउना मुहम्मद ने दसिया हाय हाय मैं कुर्बान जावा ओए भुखिया नू रोटी ते तिसिया नू पानी भुखिया नू रोटी ते तिसिया नू पानी ओए खिलाना पिलाना मुहम्मद ने दसिया और इधर तक ला मेरे वल अमिया कलमे शहादत नू सूली ते चढ़ के कलमे शहादत नू सूली ते चढ़ के और पढ़ना पढ़ाओना मुहम्मद ने दसिया कलमे शहादत नू सूली ते चढ़ के पढ़ना पढ़ाओना मुहम्मद ने दसिया और खुदा नू मिलाओना मुहम्मद ने दसिया ते दीदार पाओना मुहम्मद ने दसिया ओ छिड़े जद लड़ाई मुशरक दी तरफो और शिरक नू मिटाओना मुहम्मद ने दसिया क्या दियो सल्लल्लाहु आवाज नहीं आई सल्लल्लाहु अलैहि वसल्लम हाय हाय मैं कुर्बान जावा अवेखला केड़े सहाबा ने सुहादा जिन्ना दे बारे आ कुरान आंदा वला तो कुलो ले मैयो तालो फी सबील अल्लाह अमवाद बल अहयाउन वला किल्ला तशोरु परवानियो कुरान दियो केड़े केड़े शहीद दी गल करा आवेख लाना आ एक मक्के दा शहीद जिदा नाम हजरत खुबैब रजी अल्लाह ताला अन्हो आवेखला जगां दे पीर रब दे हबीब अलैहि सलाम दे कोल मुशरकीन आए कह लगे सोनिया साडे नाल कुछ लोग लो जेड़े सानू हक दा पैगाम दसन जेड़े सानू तोही दा पैगाम दसन सोनियो साडे नाल एक जमात कलो ए मेरे पैगंबर ने दस सहाबा दी जमात किन्ने सहाबा दी जमात दस सहाबा दी जमात इन्हां दे सरबरा हजरत आसम रजी अल्लाह ताला अन्हो ने नबी पाक अलैहि सलाम ने हजरत आसम दी कयादत दे अंदर आका ने दस सहाबा दा लश्कर इन्हां दे नाल रवाना कर दिता इन्हां बेईमाना ने मेरे पैगंबर ते सहाबा नाल खद्दारी कीती है इन्हां पैगंबर दे सहाबा दा घेरा पा लिया है ते पैगंबर दे सहाबा नाल ऐलान जंग कर दिता है सहाबा अल्लाह दे राह च जाना कुर्बान कर रहे ने इन्हां चो दो सहाबा बच गए ने एक हजरत खुबैब एक हजरत सैद बिन तसना ने एक हजरत खुबैब ने रजी अल्लाह ताला अन्हो इस वक्त आया हजरत सैद बिन दसना भी शहीद हो गए ने ते हजरत खुबैब नो इन्ना गिरफ्तार कर लिया है इन्ना लिया के मक्के दी मंडी अंदर फरोहत कर दिता है ते हजरत खुबैब नो हारस दे बेटे ने खरीद आए कहन लगे ए खुबैब जेड़ा साडे बाप दा कातल है इन्ने जंगे उहद अंदर साडे बाप नो शहीद कीता ਅਸੀਂ ਇਹਨੂੰ ਖਰੀਦ ਲੈਨੇ ਆ ਇਹਦੇ ਕੋਲੋਂ ਆਪਣੇ ਬਾਪ ਤੇ ਗਿਣ ਗਿਣ ਕੇ ਬਦਲੇ ਲਾ ਗਏ ਹਾਏ ਅੱਲਾਹ ਮੇਰੀ ਤੋਬਾ ਇਹਨਾਂ ਨੇ ਜਨਾਬ ਖੁਬੈਬ ਨੂੰ ਖਰੀਦਿਆ ਤੇ ਹਾਰਸ ਦੇ ਬੇਟੇ ਲੈ ਕੇ ਆ ਗਏ ਮੈਂ
ਐਂਡ ਆਪਣੇ ਘਰ ਦੇ ਅੰਦਰ ਇੱਕ ਕਮਰੇ ਦੇ ਅੰਦਰ ਜਨਾਬੇ ਖੁਬੈਬ ਨੂੰ ਬੰਦ ਕਰ ਦਿੱਤਾ ਗਿਆ ਹੈ। ਹਜ਼ਰਤ ਖੁਬੈਬ ਨੂੰ ਜੇਲੇ ਬੰਦ ਕਰ ਦਿੱਤਾ ਗਿਆ। ਕਹਿਣ ਲੱਗੇ ਖੁਬੈਬ ਅੱਜ ਦੇ ਬਾਅਦ ਤੇਰਾ ਖਾਣਾ ਵੀ ਬੰਦ, ਓਏ ਖੁਬੈਬ ਅੱਜ ਦੇ ਬਾਅਦ ਤੇਰਾ ਪੀਣਾ ਵੀ ਬੰਦ। ਇਹਦਾ ਇੱਕ ਕਮਰੇ 'ਚ ਠਹਿਰਾ ਦਿੱਤਾ ਗਿਆ ਹੈ। ਕੁਛ ਦਿਨ ਗੁਜ਼ਰੇ ਨੇ ਤੇ ਹਾਰਸ ਦੀ ਇੱਕ ਬੇਟੀ ਹੈ, ਕਹਿਣ ਲੱਗੀ ਮੈਂ ਸੋਚਿਆ ਮੈਂ ਵੇਖਾਂ ਤੇ ਸਹੀ ਨਾ ਸਾਡਾ ਦੁਸ਼ਮਣ ਖੁਬੈਬ ਜਿਹੜਾ ਉਹ ਜਿਉਂਦਾ ਵੀ ਹੈ ਕਿ ਮਰ ਗਿਆ ਹੋਏਗਾ। ਇੰਨੇ ਦਿਨ ਹੋ ਗਏ ਨੇ ਭੁੱਖਿਆ ਪਿਆਸਿਆ ਕਮਰੇ 'ਚ ਡੱਕਿਆ ਹੈ। ਕਹਿਣ ਲੱਗੀ ਮੈਂ ਵੇਖਿਆ ਤੇ ਇੰਜ ਇੱਕ ਸੁਰਾਖ ਦਰਵਾਜ਼ੇ ਦੀ ਓੜ ਥਾਂ ਇੱਕ ਸੁਰਾਖ 'ਚੋਂ ਝਾਤੀ ਮਾਰਦੀ ਹੈ। ਅੱਲਾਹ ਜ਼ੁਲ ਜਲਾਲ ਦੀ ਕਸਮ ਖੁਬੈਬ ਜੇਲ ਅੰਦਰ ਬੰਦ ਕਮਰੇ ਦੇ ਅੰਦਰ, ਪਰ ਖੁਬੈਬ ਦੇ ਸਾਹਮਣੇ ਮੈਂ ਉਹ ਫਲ ਵੇਖੇ ਨੇ ਜਿਹੜੇ ਫਲ ਮੱਕੇ ਦੀ ਮੰਡੀ 'ਚੋਂ ਲੱਭਦੇ ਹੀ ਕੋਈ ਨਹੀਂ। ਉਹ ਫਲ ਵੇਖੇ ਨੇ ਇੰਜ ਅੰਗੂਰਾਂ ਦਾ ਗੁੱਛਾ ਜਨਾਬੇ ਖੁਬੈਬ ਦੇ ਹੱਥ ਦੇ ਅੰਦਰ। ਤੇ ਹਾਰਸ ਦੀ ਬੇਟੀ ਕਹਿਣ ਲੱਗੀ ਅਜੀਬ ਗੱਲ, ਸਾਡਾ ਦੁਸ਼ਮਣ ਇਹ ਜੇਲੇ ਰਹਿ ਕੇ ਵੀ ਮੌਜਾ ਮਾਣਦਾ ਪਿਆ। ਇੰਨਾ ਬਦਬਖਤਾਂ ਨੇ ਜਨਾਬੇ ਖੁਬੈਬ ਨੂੰ ਕਮਰੇ 'ਚੋਂ ਬਾਹਰ ਨਿਕਾਲਿਆ। ਇੰਜ ਮੀਆਂ ਮੱਕੇ ਦਾ ਬਾਹਰ ਰੌਣਕ ਚੌਂਕ ਮੱਕੇ ਦੇ ਚੌਕ ਅੰਦਰ ਇਹਨਾਂ ਸੂਲੀ ਦਾ ਇੰਤਜ਼ਾਮ ਕਰ ਦਿੱਤਾ ਹੈ। ਕਹਿਣ ਲੱਗੇ ਕੱਲ ਇੰਨੇ ਟਾਈਮ ਤੇ ਇੰਨੇ ਵਜੇ ਖੁਬੈਬ ਨੂੰ ਮੱਕੇ ਦੇ ਬਾਹਰ ਰੌਣਕ ਚੌਕ ਅੰਦਰ ਸੂਲੀ ਤੇ ਟੰਗਿਆ ਜਾਏਗਾ। ਵਾਹ ਪੈਗੰਬਰ ਦੇ ਓ ਯਾਰੋ, ਮੈਂ ਤੁਹਾਡੀ ਅਸਮਤ ਤੋਂ ਕੁਰਬਾਨ ਜਾਵਾਂ, ਮੈਂ ਤੁਹਾਡੀ ਜੁਰਅਤ ਤੇ ਬਹਾਦਰੀ ਤੋਂ ਕੁਰਬਾਨ ਜਾਵਾਂ। ਇੰਨਾ ਖੁਬੈਬ ਨੂੰ ਸੂਲੀ ਤੇ ਲਟਕਾਉਣ ਦਾ ਪ੍ਰੋਗਰਾਮ ਬਣਾ ਲਿਆ। ਕਹਿਣ ਲੱਗੇ ਖੁਬੈਬ ਇੱਕ ਗੱਲ ਦੱਸ, ਕੋਈ ਦਿਲ ਦੀ ਤਮੰਨਾ ਕੋਈ ਆਰਜ਼ੂ ਹੈ ਹੀ ਤੇ ਦੱਸ। ਕਹਿਣ ਲੱਗੇ ਕੋਈ ਆਰਜ਼ੂ ਆ ਕਿ ਮੈਨੂੰ ਆਪਣੇ ਮਾਲਿਕ ਦੇ ਸਾਹਮਣੇ ਖਲੋ ਲੈਣ ਦਿਓ, ਮੈਨੂੰ ਦੋ ਨਫਰ ਅਦਾ ਕਰ ਲੈਣ ਦਿਓ ਤੇ ਮੈਂ ਆਪਣੇ ਰੱਬ ਦੇ ਕੋਲ ਜਾਂਦਿਆਂ ਜਾਂਦਿਆਂ ਆਪਣੇ ਰੱਬ ਦੇ ਸਾਹਮਣੇ ਚਾਰ ਸਜਦੇ ਕਰ ਲਵਾਂ। ਹਜ਼ਰਤ ਖੁਬੈਬ ਨੇ ਦੋ ਨਫਲ ਅਦਾ ਕੀਤੇ ਤੇ ਮੀਆਂ ਜਲਦੀ ਜਲਦੀ ਨਮਾਜ਼ ਤੋਂ ਫਾਰਗ ਹੋਏ। ਕਿਤੇ ਕਾਫਰ ਇਹ ਨਾ ਕਹਿਣ ਮੌਤ ਤੋਂ ਡਰਦੇ ਆ ਨਮਾਜ਼ ਲੰਬੀ ਕਰਕੇ ਬੈਠਾ ਹੈ। ਅੱਲਾਹ ਅੱਲਾਹ ਤੇ ਇੰਜ ਸੂਲੀ ਸਾਹਮਣੇ ਨਜ਼ਰ ਆ ਰਹੀ ਹੈ। ਕਹਿਣ ਲੱਗੇ ਖੁਬੈਬ ਆ ਕੱਲਾ ਸੂਲੀ ਨਜ਼ਰ ਆ ਰਹੀ ਆ, ਖੁਬੈਬ ਜੇ ਅੱਜ ਬਚਣਾ ਚਾਹੁੰਦਾ ਜੇ ਆਪਣੀ ਜਾਨ ਬਚਾਉਣਾ ਚਾਹੁੰਦਾ ਇੱਕੋ ਹੀ ਹੱਲ ਏ, ਆਮਿਨਾ ਦੇ ਨਾਲ ਦਾ ਕਲਮਾ ਛੱਡ ਦੇ, ਅਸੀਂ ਤੇਰੀ ਜਾਨ ਬਖਸ਼ੀ ਕਰ ਦਿਆਂਗੇ। ਕਹਿਣ ਲੱਗੇ ਉਹ ਜ਼ਾਲਿਮੋ ਇਹ ਨਹੀਂ ਹੋ ਸਕਦਾ, ਮੈਂ ਜਾਨ ਦਾ ਨਜ਼ਰਾਨਾ ਤੇ ਪੇਸ਼ ਕਰ ਦਿਆਂਗਾ ਪਰ ਮੈਂ ਆਮਿਨਾ ਦੇ ਲਾਲ ਦਾ ਬੇਵਫਾਈ ਨਹੀਂ ਕਰਾਂਗਾ। ਕਹਿਣ ਲੱਗੇ ਖੁਬੈਬ ਇੱਕ ਹੋਰ ਹੱਲ, ਚੱਲ ਇੰਨਾ ਹੀ ਕਹਿ ਦੇ ਅੱਜ ਮੇਰੀ ਜਗ੍ਹਾ ਤੇ ਮੁਹੰਮਦ ਹੋਏ ਤੇ ਮੇਰੀ ਜਾਨ ਬਚ ਜਾਏ, ਇੰਨਾ ਕਹਿ ਦੇ ਤੇ ਤੈਨੂੰ ਛੱਡ ਦਿੰਦੇ ਆ। ਹਜ਼ਰਤ ਖੁਬੈਬ ਦੀਆਂ ਅੱਖਾਂ ਡੁੱਲ ਪਈਆਂ, ਅੱਖਾਂ 'ਚੋਂ ਆਂਸੂਆਂ ਦੀਆਂ ਝੜੀਆਂ ਲੱਗ ਗਈਆਂ। ਫਰਮਾਉਂਦੇ ਨੇ ਉਹ ਜ਼ਾਲਿਮੋ ਕਿੰਜ ਦੀਆਂ ਗੱਲਾਂ ਕਰਨ ਡੈ ਜੇ, ਅੱਲਾ ਜ਼ੁਲ ਜਲਾਲ ਦੀ ਕਸਮ ਮੈਂ ਤੇ ਇੰਨਾ ਵੀ ਬਰਦਾਸ਼ਤ ਨਹੀਂ ਕਰਦਾ ਕਿ ਆਮਿਨਾ ਦੇ ਲਾਲ ਦੇ ਪੈਰ ਮੁਬਾਰਕ ਅੰਦਰ ਇੱਕ ਕਾਂਟਾ ਲੱਗ ਜਾਏ, ਨਬੀ ਪਾਕ ਦੇ ਪਾਉ ਮੁਬਾਰਕ ਅੰਦਰ ਕੰਡਾ ਲੱਗ ਜਾਏ ਉਹਦੇ ਬਦਲੇ ਮੇਰੀ ਜਾਨ ਬਚ ਜਾਏ, ਮੈਂ ਤੇ ਇੰਨਾ ਵੀ ਗਵਾਰਾ ਨਹੀਂ ਕਰਦਾ। ਅੱਲਾ ਅੱਲਾ ਕਹਿਣ ਲੱਗੇ ਖੁਬੈਬ ਨਹੀਂ ਤੇ ਆਸੂਲੀ ਨਜ਼ਰ ਆ ਰਹੀ ਆ, ਅਸੀਂ ਤੈਨੂੰ ਲਟਕਾ ਦਿਆਂਗੇ। ਫਰਮਾਨ ਲੱਗੇ
अगे कोई गल नहीं। मिया एना मक्के दे चौक अंदर मेरे खुबैब नू सूली ते लटकाया ते जनाबे खुबैब दे सबान ते अल्फाज की ने फरमांदे ने लस्तो वाली ही ना उक्तल मुसलमान बे आई शिक्के काना लिल्लाह मसराई। आंदे लस्तो वाली उकतलो मुसलमान बे आईए शिक्र काना लिल्लाह मसराई। वज़ालिका लिज़ातिल इलाहे वाईयशाओ यबारिक फी अवशाहे शर्वे ममजाई। कोई कोई सांबा की ने सूली ते खुबैब लट गरेने ते हाय हाय एक गल कर देने फरमांदे ने ऐ खुदा नबी अपने नो ते देवी सुनिया मेरा। दुआ करो अल्लाह सानू भी इंज दा ईमान नसीब फरमा दे। आमीन कह दो मिलके। अल्लाह सानू इंज दी ईमान दी मजबूती अता फरमा देवे। मेरे भाई मेरे बरादर मेरे खुबैब आंदे ने ऐ खुदा नबी अपने नो अधेवी सुनहा मेरा। ओए मक्के वाले असूली दितार दे यार खुबैब जो तेरा ए सुनिया महबूबा ए मेरे अल्लाह मेरे मुस्तफा तक खबर पहुंचा देना दे फरमान देने ऐ खुदा नबी अपने नो देवी सुनिया मेरा। वाले असूली दिता यार खुबैब जो तेरा इस जुर्म थी मिनो भाए लावर मैं क्यों तेरे संग लाया पुछदार यो जुर्म खताया। कुतरा कुतरा कुतरन मेरा कुतरा कुतरा कुतरन मेरा पर तैथी मोल नहारा। कुतरा कुतरा कुतरन मेरा पर तैथी मोल नहारा। यारी लाई खुबैब अजही जिंद जावे ता जावे पर ना फर्क मोहब्बत अंदर हरगिज हरगिज आवे। मेरे भाइयों मेरे बरादर हाय कौन लोग ने मियां जेड़े अल्लाह दे रस्ते अंदर जाना लुटा रहे ने ते अपने गले कटवा रहे ने किते सूलियां ते लटकाया जा रहा है। इन्ना नोई कुरान आंदा वला तकुलू लिमन युक्तलु फी सबीलिल्लाह अमवात बल अहया
ਲਾਲ ਕਸ਼ੋਰ ਆਇਓ ਲੋਕ ਨੇ ਜਿਹੜੇ ਅੱਲਾ ਦੇ ਰਸਤੇ ਅੰਦਰ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਨੇ ਮੇਰੇ ਭਾਈ ਮੇਰੇ ਬਰਾਦਰ ਆ ਦੇਖ ਲਾ ਨਾ ਇਹ ਤੇ ਮੀਆਂ ਮੇਰਾ ਖੁਬੈਬ ਸ਼ਹੀਦ ਆ ਮੈਂ ਇੱਕ ਹੋਰ ਸ਼ਹੀਦ ਦੀ ਗੱਲ ਕਰਾਂ ਇਹਨਾਂ ਦਾ ਨਾਮ ਹਜ਼ਰਤ ਅਬਦੁੱਲਾ ਇਬਨ ਜ਼ੁਬੈਰ ਰਜ਼ੀ ਅੱਲਾਹ ਤਾਲਾ ਕਹਿ ਦਿਓ ਰਜ਼ੀ ਅੱਲਾਹ ਤਾਲਾ ਰਜ਼ੀ ਅੱਲਾਹ ਤਾਲਾ ਅਨਹੋ ਐ ਮੱਕੇ ਦਾ ਸ਼ਹੀਦ ਮੇਰਾ ਪਿਆਰਾ ਅਬਦੁੱਲਾ ਇਬਨ ਜ਼ੁਬੈਰ ਮੀਆਂ ਕੌਣ ਅਬਦੁੱਲਾ ਇਬਨ ਜ਼ੁਬੈਰ ਹਜ਼ਰਤ ਬੀਬੀ ਅਸਮਾ ਰਜ਼ੀ ਅੱਲਾਹ ਤਾਲਾ ਅਨਹਾ ਦਾ ਬੇਟਾ ਅਬਦੁੱਲਾ ਇਬਨ ਜ਼ੁਬੈਰ ਹਰੇ ਕੌਣ ਅਬਦੁੱਲਾ ਇਬਨ ਜ਼ੁਬੈਰ ਆਮਿਨਾ ਦੇ ਲਾਲ ਅਲੈਹਿ ਸਲਾਮ ਦੇ ਸਹਾਬੀ ਜਨਾਬ ਅਬਦੁੱਲਾ ਇਬਨ ਜ਼ੁਬੈਰ ਨੇ ਹਜ਼ਰਤ ਅਸਮਾ ਦੇ ਬੇਟੇ ਅਬਦੁੱਲਾ ਅਸਮਾ ਕੌਣ ਹਜ਼ਰਤ ਮਾਂ ਦੀ ਆਇਸ਼ਾ ਰਜ਼ੀ ਅੱਲਾਹ ਤਾਲਾ ਰਜ਼ੀ ਅੱਲਾਹ ਤਾਲਾ ਅਨਹਾ ਦੀ ਭੈਣ ਅਸਮਾ ਕੌਣ ਬੀਬੀ ਅਸਮਾ ਮੇਰੇ ਨਬੀ ਦੀ ਸਾਲੀ ਮੁਹਤਰਮਾ ਸੈਯਦਾ ਬੀਬੀ ਅਸਮਾ ਉਸ ਅਸਮਾ ਦਾ ਬੇਟਾ ਅਬਦੁੱਲਾ ਇਬਨ ਹਜਾਦ ਬਿਨ ਯੂਸਫ ਨਾਲ ਮੁਕਾਬਲਾ ਹੋ ਗਿਆ ਹਜਾਦ ਬਿਨ ਯੂਸਫ ਨਾਲ ਇਹਨਾਂ ਦਾ ਆਮਣਾ ਸਾਹਮਣਾ ਹੋ ਗਿਆ ਤੇ ਹਜਾਦ ਬਿਨ ਯੂਸਫ ਨੇ ਇਹਦਾ ਐਲਾਨ ਕਰ ਦਿੱਤਾ ਕਿ ਕੱਲ ਇੰਨੇ ਟਾਈਮ ਤੇ ਅਬਦੁੱਲਾ ਇਬਨ ਜ਼ੁਬੈਰ ਨੂੰ ਮੱਕੇ ਦੇ ਚੌਕ ਅੰਦਰ ਸੂਲੀ ਤੇ ਟੰਗਿਆ ਜਾਏਗਾ ਹਾਏ ਹਾਏ ਜਨਾਬ ਅਬਦੁੱਲਾ ਇਬਨ ਜ਼ੁਬੈਰ ਤਾਂ ਖਬਰ ਪਹੁੰਚੀਆਂ ਆਪਣੀ ਮਾਂ ਅਸਮਾ ਦੇ ਕੋਲ ਜਾਂਦੇ ਨੇ ਹਜ਼ਰਤ ਅਬਦੁੱਲਾ ਬਿਨ ਜ਼ੁਬੈਰ ਦੀ ਕੋਈ ਤਕਰੀਬਨ 70 ਸਾਲ ਉਮਰ ਤੇ ਮਾਂ ਅਸਮਾ ਦੀ 100 ਸਾਲ ਦੀ ਉਮਰ ਤੇ ਜਨਾਬ ਅਬਦੁੱਲਾ ਆਪਣੀ ਮਾਂ ਕੋਲ ਗਏ ਨੇ ਤੇ ਕਹਿਣ ਲੱਗੇ ਨੀ ਅੰਮਾ ਕੋਈ ਗੱਲ ਸੁਣੀਆ ਪੁੱਤਰ ਕੀ ਹੋਇਆ ਕਹਿਣ ਲੱਗੀ ਅੰਮਾ ਕਹਿਣ ਲੱਗੇ ਨੀ ਮਾਂ ਅਬਦੁੱਲਾ ਬਿਨ ਜ਼ੁਬੈਰ ਕਹਿਣ ਲੱਗੇ ਮੇਰੀ ਮਾਂ ਇਹ ਹਜ਼ਾਰ ਬਿਨ ਯੂਸਫ ਜਿਹੜਾ ਇਹਨੇ ਮੇਰੇ ਕਤਲ ਦੇ ਆਰਡਰ ਜਾਰੀ ਕਰ ਦਿੱਤੇ ਨੇ ਇਹਨੇ ਆਖਿਆ ਮੱਕੇ ਦੇ ਚੌਕ ਅੰਦਰ ਅਬਦੁੱਲਾ ਇਬਨ ਜ਼ੁਬੈਰ ਦੀ ਲਾਸ਼ ਨੂੰ ਟੰਗਿਆ ਜਾਏਗਾ ਤੇ ਮੇਰੀ ਮਾਂ ਦੱਸਣਾ ਮੈਂ ਕੀ ਕਰਾਂ ਵਾਮਾ ਅਸਮਾ ਕਿੱਡੀ ਬਹਾਦਰ ਮਾਂ ਏ ਕਿੱਡੀ ਜੁਰਤਮੰਦ ਮਾਂ ਏ ਕਿੱਡੀ ਹੌਸਲਾਮੰਦ ਮਾਂ ਏ ਕਿੱਡੀ ਬਹਾਦਰ ਖਾਤੂਨ ਹੈ ਕਹਿਣ ਲੱਗੀ ਓਏ ਪੁੱਤਰ ਅਬਦੁੱਲਾ ਇੱਕ ਗੱਲ ਤੇ ਦੱਸਣਾ ਕਿਹਾ ਤੂੰ ਹੱਕ ਤੇ ਆ ਯਾ ਹਜਾਜ ਬਿਨ ਯੂਸਫ ਹੱਕ ਤੇ ਆ ਕਹਿਣ ਲੱਗੇ ਅੰਮਾ ਹੱਕ ਤੇ ਮੈਂ ਹੀ ਆ ਤੇ ਮਾਂ ਨੇ ਇਹਦੇ ਪੁੱਤਰ ਨੂੰ ਸੀਨੇ ਨਾਲ ਲਾਇਆ ਤੇ ਫਰਮਾਉਂਦੀ ਏ ਪੁੱਤਰ ਬੰਦਾ ਹੱਕ ਤੇ ਹੋਏ ਤੇ ਫਿਰ ਡਰਨਾ ਨਹੀਂ ਚਾਹੀਦਾ ਬੰਦਾ ਹੱਕ ਤੇ ਹੋਏ ਤੇ ਫਿਰ ਘਬਰਾਉਣਾ ਨਹੀਂ ਚਾਹੀਦਾ ਬੇਟਿਆ ਜਾਨ ਜਾਂਦੀ ਏ ਤੇ ਚਲੀ ਜਾਏ ਲੇਕਿਨ ਹੱਕ ਤੇ ਸੌਦੇਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ ਤੇ ਜਨਾਬ ਅਬਦੁੱਲਾ ਕਹਿਣ ਲੱਗੇ ਅੰਮਾ ਮੈਨੂੰ ਡਰ ਲੱਗਦਾ ਕਿ ਹਜਾਦ ਬੜਾ ਜ਼ਾਲਿਮ ਏ ਇਹਨੇ ਮੈਨੂੰ ਕਤਲ ਕਰ ਦੇਣਾ ਮੇਰੀ ਲਾਸ਼ ਦੀਆਂ ਬੋਟੀਆਂ ਬੋਟੀਆਂ ਕਰ ਦੇਗਾ ਮੇਰੇ ਟੁਕੜੇ ਟੁਕੜੇ ਕਰ ਦੇਗਾ ਅੰਮਾ ਮੇਰੀ ਲਾਸ਼ ਦਾ ਮੁਸਲਾ ਕਰ ਦੇਗਾ ਤੇ ਵਡੇਰੀ ਜੀ ਮਾਏ ਆਉਂਦੀ ਏ ਓਏ ਅਬਦੁੱਲਾ ਪੁੱਤਰਾ ਕੀ ਹੋ ਗਿਆ ਬੱਕਰੀ ਸਭਾ ਹੋ ਜਾਏ ਉਹਦਾ ਗੋਸ਼ਤ ਬਣ ਜਾਂਦਾ ਉਹਦਾ ਅੰਗ ਅੰਗ ਕੱਟਿਆ ਜਾਂਦਾ ਪੁੱਤਰ ਸਭਾ ਚ ਹੋ ਜਾਏ ਬੰਦਾ ਗਲਾ ਕੱਟ ਜਾਏ ਤੇ ਫਿਰ ਬੋਟੀ ਹੋਣ ਤੇ ਭਾਵੇਂ ਜੋ ਹੋਏ ਫਿਰ ਕਬਰਾਂ ਦੀ ਕਿਹੜੀ ਲੋੜ ਜਨਾਬ ਅਬਦੁੱਲਾ ਉੱਠੇ ਉੱਠ ਕੇ ਮਾਂ ਦਾ ਮੱਥਾ ਚੁੰਮ ਲਿਆ ਮਾਂ ਨੂੰ ਸੀਨੇ ਨਾਲ ਲਾਇਆ ਫਰਮਾਉਂਦੇ ਨੇ ਅੰਮਾ ਮੇਰੀ ਮਾਂ
ਇਹ ਗੱਲਾਂ ਤੇ ਮੈਂ ਤੇਰਾ ਦਿਲ ਲੈਣ ਵਾਸਤੇ ਕੀਤੀਆਂ ਨੇ ਕਿ ਮੇਰੀ ਮਾਂ ਦੇ ਜਜ਼ਬਾਤ ਕੀ ਨੇ। ਅੰਮਾ ਪਰੇਸ਼ਾਨ ਨਾ ਹੋਈ, ਜਿਵੇਂ ਤੂੰ ਆਖੇਂਗੀ ਉਂਝੀ ਹੋਏਗਾ। ਅਬਦੁੱਲਾ ਇਬਨੇ ਜ਼ੁਬੈਰ ਨੂੰ ਮੀਆਂ ਮੱਕੇ ਦੇ ਚੌਕ ਦੇ ਅੰਦਰ ਬੁਲਾਇਆ ਗਿਆ ਹੈ। ਹਾਏ ਹਾਏ, ਹਜਾਜ ਇਬਨੇ ਯੂਸਫ ਨੇ ਆਰਡਰ ਜਾਰੀ ਕਰ ਦਿੱਤੇ ਨੇ ਤੇ ਅੱਜ ਮੱਕੇ ਦੇ ਚੌਕ ਅੰਦਰ ਲਿਆ ਕੇ ਹਜ਼ਰਤ ਅਬਦੁੱਲਾ ਇਬਨੇ ਜ਼ੁਬੈਰ ਰਜ਼ੀ ਅੱਲਾਹ ਤਾਲਾ ਅਨਹੋ ਨੂੰ ਅਜਮੀਆਂ ਕਤਲ ਕਰਕੇ ਸ਼ਹੀਦ ਕਰਕੇ ਇਹਨਾਂ ਦੀ ਲਾਸ਼ ਨੂੰ ਅੱਜ ਮੱਕੇ ਦੇ ਚੌਕ ਅੰਦਰ ਲਟਕਾਇਆ ਗਿਆ ਹੈ, ਟੰਗ ਦਿੱਤਾ ਗਿਆ ਹੈ ਤੇ ਹਾਏ ਹਾਏ ਲੋਕ ਵੇਖਣ ਡੈ ਨੇ। ਕਿਸੇ ਨੇ ਜਾ ਕੇ ਹਜ਼ਰਤ ਮਾਂ ਦੀ ਅਸਮਾਨ ਨੂੰ ਆਖਿਆ, ਕਹਿਣ ਲੱਗੇ ਨੀ ਬੀਬੀ ਅਸਮਾ, ਤੇਰੇ ਬੇਟੇ ਅਬਦੁੱਲਾ ਬਿਨ ਜ਼ੁਬੈਰ ਨੂੰ ਹਜਾਜ ਨੇ ਮੱਕੇ ਦੇ ਚੌਕ ਅੰਦਰ ਸੂਲੀ ਤੇ ਟੰਗਿਆ ਹੈ। ਹਾਏ ਮਾਂ ਨੂੰ ਪੈਗਾਮ ਮਿਲਦਾ, ਯਾਰ ਮਾਵਾਂ ਦੇ ਦਿਲ ਤੇ ਅੱਲਾ ਨੇ ਬੜੇ ਨਰਮ ਬਣਾਏ ਨੇ। ਮਾਵਾਂ ਵਾਲਿਓ ਜਾਣਦੇ ਹੋ, ਮਾਵਾਂ ਕੋਲੋਂ ਤੇ ਪੁੱਤਰਾਂ ਦਾ ਬੁਖਾਰ ਨਹੀਂ ਵੇਖਿਆ ਜਾਂਦਾ, ਮਾਵਾਂ ਕੋਲੋਂ ਤੇ ਪੁੱਤਰਾਂ ਦੀਆਂ ਪਰੇਸ਼ਾਨੀਆਂ ਨਹੀਂ ਵੇਖੀਆਂ ਜਾਂਦੀਆਂ। ਯਾਰ ਆ ਵੇਖ ਲਾ, ਆ ਵੀ ਤੇ ਇੱਕ ਮਾਂ ਏ, ਏਡੇ ਹੌਸਲੇ ਵਾਲੀ ਇੰਨੀ ਬਹਾਦਰ ਖਾਤੂਨ, ਅੱਜ ਲਾਠੀ ਟੇਕਦੀ ਟੇਕਦੀ, ਲਾਠੀ ਟੇਕਦੀ ਟੇਕਦੀ ਅੱਜ ਮੱਕੇ ਦੇ ਚੌਕ ਵਿੱਚ ਆ ਗਈ ਹੈ। ਅੱਜ ਸਾਹਮਣੇ ਪੁੱਤਰ ਦੀ ਲਾਸ਼ ਨੂੰ ਤੱਕਦੀ ਏ ਤੇ ਹਾਏ ਹਾਏ ਇੱਕ ਆਵਾਜ਼ ਨਿਕਾਲਦੀ ਏ ਤੇ ਆਉਂਦੀ ਏ ਇੰਨਾ ਲਿਲਾਹੇ ਵਾ ਇੰਨਾ ਇਲਈਹ ਰਾਜਿਊਨ। ਇੰਨਾ ਲਿਲਾ ਪੜਦੀ ਏ ਸਾਬਰਾ ਔਰਤ ਜ਼ੁਰਰਤਮੰਦ ਖਾਤੂਨ। ਹਾਏ ਹਾਏ ਆਂਦੀ ਕੀ ਹੈ, ਹਾਏ ਸ਼ਾਇਰ ਆਂਦਾ ਲਾਸ਼ ਲਟਕੀ ਰਹੀ ਸੂਲੀ ਪੇ ਕਈ ਦਿਨ, ਲੇਕਿਨ ਲਾਸ਼ ਲਟਕੀ ਰਹੀ ਸੋਲੀ ਤੇ ਕਈ ਦਿਨ, ਲੇਕਿਨ ਉਸ ਕੀ ਮਾਂ ਨੇ ਨਾ ਕੀਆ ਰੰਜੋ ਆਲਮ ਕਾ ਇਜ਼ਹਾਰ। ਇਤਫਾਕਾਤ ਸੇ ਇੱਕ ਦਿਨ ਜੋ ਦਰ ਨਿਕਲੀ, ਇਤਫਾਕਾਤ ਸੇ ਇੱਕ ਦਿਨ ਜੋ ਦਰ ਨਿਕਲੀ, ਦੇਖ ਕਰ ਲਾਸ਼ ਕੋ ਬੇਸਾਖਤਾ ਬੋਲੀ ਇੱਕ ਵਾਰ। ਤੇ ਆਂਦੀ ਕੀ ਹੈ, ਆਂਦੀ ਹੈ ਓ ਮੇਰਿਆ ਬੇਟਿਆ, ਹੋ ਚੁਕੀ ਦੇਰ ਕਿ ਮਿੰਬਰ ਪਰ ਖੜਾ ਥਾ ਯੇ ਖਤੀਬ, ਹੋ ਚੁਕੀ ਦੇਰ ਕਿ ਮਿੰਬਰ ਪਰ ਖੜਾ ਥਾ ਯੇ ਖਤੀਬ, ਆਪਣੇ ਮਰਕਬ ਸੇ ਉਤਰਤਾ ਨਹੀਂ ਹੈ ਅਬ ਵੀ ਯੇ ਸਵਾਰ। ਆਂਦੀ ਏ ਓ ਮੇਰਿਆ ਬੇਟਿਆ ਸ਼ਹਿਜ਼ਾਦਿਆ, ਜਬ ਤੱਕ ਜ਼ਿੰਦਾ ਰਹੇ ਤੇ ਮਿੰਬਰੇ ਰਸੂਲ ਤੇ ਖਲੋ ਕੇ ਲੋਕਾਂ ਨੂੰ ਅੱਲਾਹ ਦਾ ਕੁਰਾਨ ਸੁਣਾਉਂਦਾ ਰਿਹਾ ਤੇ ਲੋਕਾਂ ਤੋਂ ਉੱਚਾ ਹੀ ਨਜ਼ਰ ਆਉਂਦਾ ਸੀ। ਔਰ ਮੇਰੇ ਆ ਸ਼ਹਿਜ਼ਾਦਿਆ, ਭਾਵੇਂ ਅੱਜ ਸ਼ਹਾਦਤਾਂ ਪਾ ਗਏ, ਭਾਵੇਂ ਸੂਲੀ ਤੇ ਟੰਗੇ ਆਏ, ਪਰ ਅੱਜ ਵੀ ਦੁਸ਼ਮਣ ਨਾਲੋਂ ਉੱਚਾ ਹੀ ਨਜ਼ਰ ਆ ਰਿਹਾ ਹੈ। ਹਾਏ ਹਾਏ ਹਾਏ, ਆ ਵੇਖ ਲਾ ਇਹ ਬਹਾਦਰ ਮਾਂ ਦਾ ਲਾਲ
ਜਿਹੜਾ ਇਸਲਾਮ ਦਾ ਸ਼ਹੀਦ ਹੈ। ਨਿਆਣਾ ਇਹਨਾਂ ਦੇ ਬਾਰੇ ਹੀ ਕੁਰਾਨ ਆਂਦਾ ਹੈ, ਅੱਲਾਹ ਫਰਮਾਉਂਦੇ ਮੈਂ ਵਾਲਾ ਤਕੂਲ ਸ਼ਹਾਦਾ ਦੀ ਜਮਾਤ ਆ ਰਹੇ ਨੇ ਇਸਲਾਮ ਤੋਂ ਕੱਟ ਰਹੇ ਨੇ, ਇਸਲਾਮ ਤੋਂ ਆਪਣੀਆਂ ਜਾਨਾਂ ਨਛਾਵਰ ਕਰ ਰਹੇ ਨੇ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ, ਅੱਲਾਹ ਦੇ ਪਾਕ ਪੈਗੰਬਰ ਦੇ ਸਹਾਬਾ, ਸੁਹਾਦਾ ਸਹਾਬਾ, ਨਬੀ ਤੋਂ ਘੱਟ ਜਾਣੇ ਵਾਲੇ ਸਹਾਬਾ, ਆਓ ਨਾ ਆਓ ਮੈਂ ਤੁਹਾਨੂੰ ਤਸੱਵਰ ਦੇ ਅੰਦਰ, ਆਓ ਮੈਂ ਤੁਹਾਨੂੰ ਮੈਦਾਨੇ ਉਹਦ ਵਿੱਚ ਲੈ ਚੱਲਾਂ, ਮੈਦਾਨੇ ਉਹਦ ਦਾ ਮੁਆਇਨਾ ਕਰਾਵਾਂ। ਜੱਗਾਂ ਦੇ ਵੀਰ ਅਲੀ ਸਲਾਮ ਦੇ ਸਹਾਬਾ, ਮੈਦਾਨੇ ਉਹਦ ਦੇ ਅੰਦਰ ਕਾਫਰਾਂ ਨਾਲ ਜੰਗ ਹੁੰਦੀ ਹੈ, ਸਹਾਬਾ ਲੜਦੇ ਨੇ, ਅੱਲਾ ਦੇ ਰਾਹ ਦੇ ਅੰਦਰ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਨੇ। ਅੱਲਾ ਅੱਲਾ ਬੇਲ ਆਖਰ ਆਮਿਨਾ ਦੇ ਲਾਲ ਅਲੀ ਸਲਾਮ, ਮੇਰੇ ਪੈਗੰਬਰ ਅਲੀ ਸਲਾਮ ਵੀ ਮੈਦਾਨ ਉਹ ਦੇ ਅੰਦਰ ਨੇ, ਤੇ ਪਾਕ ਪੈਗੰਬਰ ਅਲੀ ਸਲਾਮ ਤੇ ਇੱਕ ਕਾਫਰ ਨੇ ਹਮਲਾ ਕਰ ਦਿੱਤਾ ਹੈ, ਤੇ ਮੇਰੇ ਪੈਗੰਬਰ ਨੇ ਲੋਹੇ ਦਾ ਖੌਦ ਆਪਣੇ ਸਰ ਤੇ ਪਹਿਨਿਆ ਹੋਇਆ ਹੈ। ਇੱਕ ਸਾਲਮ ਨੇ ਅੱਜ ਤਲਵਾਰ ਚਲਾਈ ਹੈ, ਇਸ ਲੋਹੇ ਤੇ ਖੌਦੀਆਂ ਕੜੀਆਂ ਨਬੀ ਪਾਕ ਦੀਆਂ ਕੰਨ ਪੱਟੀਆਂ ਵਿੱਚ ਖੁੱਭ ਜਾਂਦੀਆਂ ਨੇ, ਤੇ ਅੱਲਾ ਦੇ ਪਾਕ ਪੈਗੰਬਰ ਅਲੈਹਿ ਸਲਾਮ ਐਦ ਕਰਕੇ ਜ਼ਮੀਨ ਤੇ ਡਿੱਗ ਪੈਣ, ਖੂਨ ਦੇ ਫਵਾਰੇ ਨਿਕਲ ਰਹੇ ਨੇ। ਅੱਲਾ ਅੱਲਾ ਇਧਰੋਂ ਇੱਕ ਕਾਫਰ ਲੜਕਾਰ ਦਾ ਆ ਰਿਹਾ ਹੈ, ਕਹਿਣ ਲੱਗਾ ਮੈਂ ਆਮਿਨਾ ਦੇ ਨਾਲ ਨੂੰ ਕਤਲ ਕਰ ਦੇਣਾ ਹੈ, ਅਸਤਗਫਿਰੁੱਲਾ ਮੈਂ ਨਬੀ ਪਾਕ ਨੂੰ ਸ਼ਹੀਦ ਕਰ ਦੇਣਾ ਹੈ। ਤੇ ਜੱਗਾਂ ਦੇ ਪੀਰ ਰੱਬ ਦੇ ਹਬੀਬ ਅਲੈਹਿ ਸਲਾਮ ਮੇਰੇ ਆਕਾ ਆਵਾਜ਼ ਦੇ ਕੇ ਕਹਿਣ ਲੱਗੇ, ਓ ਸਹਾਬੀਓ ਕਿਹੜਾ ਸਹਾਬੀਏ ਜਿਹੜਾ ਅੱਜ ਮੇਰੇ ਖੈਮੇ ਦਾ ਪਹਿਰਾ ਦੇਗਾ। ਹਜ਼ਰਤ ਸਿਆਦ ਇਬਨ ਸਕਨ ਰਜ਼ੀ ਅੱਲਾਹੁ ਤਾਲਾ ਅਨਹੁ, ਹਜ਼ਰਤ ਸਿਆਦ ਅੱਗੇ ਪੜਦੇ ਨੇ, ਕਹਿਣ ਲੱਗੇ ਸੋਹਣਿਓ ਮੈਂ ਤੁਹਾਡੇ ਖੈਮੇ ਦਾ ਪਹਿਰਾ ਦਿਆਂਗਾ, ਅੱਜ ਦੁਸ਼ਮਣਾਂ ਦੇ ਤੀਰ ਆ ਰਹੇ ਨੇ। ਹਜ਼ਰਤ ਸਿਆਦ ਇਬਨ ਸਕਨ ਅੱਜ ਅੱਗੋਂ ਆਪਣੇ ਸੀਨੇ ਤੇ ਤੀਰ ਖਾ ਰਹੇ ਨੇ, ਨਬੀ ਪਾਕ ਤੱਕ ਤੀਰ ਨਹੀਂ ਪਹੁੰਚਣ ਦੇ ਰਹੇ, ਸਾਰੇ ਤੀਰਾਂ ਤਲਵਾਰਾਂ ਦੇ ਜ਼ਖਮ ਆਪਣੇ ਸੀਨੇ ਤੇ ਜਿਸਮ ਤੇ ਬਰਦਾਸ਼ਤ ਕਰ ਰਹੇ ਨੇ। ਬਿਲ ਆਖਰ ਲੜਦਿਆਂ ਹਜ਼ਰਤ ਸਿਆਦ ਇਬਨ ਸਕਨ ਜ਼ਮੀਨ ਤੇ ਗਿਰ ਜਾਂਦੇ ਨੇ, ਆਖਰੀ ਸਾਹਾਂ ਲੈ ਰਹੇ ਨੇ, ਤੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਮੇਰੇ ਆਕਾ ਫਰਮਾਉਂਦੇ ਨੇ, ਓ ਮੇਰੇ ਸਿਆਦ ਇੰਝ ਲੱਗਦਾ ਜਿਵੇਂ ਤੇਰੀ ਜ਼ਿੰਦਗੀ ਵਫਾ ਨਹੀਂ ਕਰੇਗੀ, ਮੌਤੋ ਹਯਾਤ ਦੀ ਕਸ਼ਮਕਸ਼ ਅੰਦਰ। ਓ ਮੇਰੇ ਪਿਆਰੇ ਸਿਆਦ ਕੋਈ ਦਿਲ ਦੀ ਤਮੰਨਾ ਹੈ ਹੀ ਤੇ ਦੱਸ ਦੇ, ਕੋਈ ਆਰਜ਼ੂ ਹੈ ਹੀ ਤੇ ਦੱਸ ਦੇ। ਅੱਲਾ ਜ਼ੁਲ ਜਲਾਲ ਦੀ ਕਸਮ ਇੰਜ ਜਨਾਬ ਸਿਆਦ ਇਬਨ ਸਕਨ ਆਪਣੇ ਸਾਰੇ ਜਿਸਮ ਦੀਆਂ ਕੁਵਤਾਂ ਮੁਜਤਮੇ ਕਰਕੇ ਆਪਣਾ ਕਟਿਆ ਫਟਿਆ ਲਾਸ਼ਾ ਜਿਸਮ ਜਿਹੜਾ ਸਾਰਾ ਘਸੀਟ ਕੇ ਆਪਣਾ ਜਿਸਮ ਅੱਜ ਮੇਰੇ ਮਹਿਬੂਬ ਦੇ ਆ ਕਦਮਾਂ ਵਿੱਚ ਆਪਣਾ ਸਾਰ ਸੁੱਟ ਦਿੱਤਾ ਹੈ। ਕਹਿਣ ਲੱਗੇ ਸੋਹਣਿਓ ਦਿਲ ਦੀ ਆਖਰੀ ਤਮੰਨਾ ਇਹ ਆ ਤੁਹਾਡੇ ਕਦਮਾਂ ਵਿੱਚ ਮੇਰੀ ਜਾਨ ਨਿਕਲ ਜਾਏ।
आखरी तमन्ना आया महबूब तुहाडे कदमां दे अंदर मेरी जान निकल जाए मैं अल्लाह दे राह च लड़दिया शहादतां पा गया वां ते आखरी तमन्ना तुहाडे कदमां च मेरी जान निकल जाए गुलिस्तां में जाके मैंने हर गुल को देखा गुलिस्तां में जाके मैंने हर गुल को देखा न तेरी सी रंगत न तेरी सी बू है निकल जाए जान तेरे कदमों के नीचे निकल जाए जान तेरे कदमों के नीचे यही दिल की हसरत यही आरज़ू है बयाना ये लोग ने जिन्ना नु कुरान आंदा वला तकुलु लमयुक्तालु फी सबीलिल्लाह अमवात बल अहया वला किल्ला तशुर के जेड़े अल्लाह दे रस्ते अंदर अपनी जाना कुर्बान कर गए और अल्लाह दे राह दे अंदर अपने गले कटवा गए मेरे भाइयो मेरे बरादर आमिना दे नाल इमामुल अंबिया हबीबे खुदा महबूबे किबरिया हजरत मुहम्मद रसूलुल्लाह सल्लल्लाहु अलैहि सलातो व सलाम अल्लाह जिथे तुहाडे पाक पैगंबर अलैहि सलाम लेटे ने उन्हां दे रौज़ाए पाक ते करोड़ों रहमतां नाज़िल फरमाना और साडे वल्लों करोड़ों अरबों खरबों दरूद ओ सलाम दीआं बारशां नाज़िल फरमा देना मेरे मुस्तफा दे सहाबा के जिन्ना हक दी खातर इस्लाम दी खातर अल्लाह दे कुरान दी खातर अपना तन मन धन लुटा देता हत्ता के अपनी जान तक दा नजराना पेश करना पिया ते सहाबा ने गुरेज नहीं कीता परहेज नहीं कीता चाहिदा ए आ अल्लाह को दुआ करो अल्लाह मिन्नू ते तुहानू पैगंबर दे यारां दा सच्चा यार बना दे उन्हां दे ईमान जैसा ईमान नसीब फरमा देवे और किताबो सुन्नत नू समझ के सही माने अमल दी तौफीक अता फरमा दे صدق الله العلي العظيم وصدق رسوله النبي الكريم ونحن على ذلك من الشاهدين والشاكرين والحمد لله رب العالمين